महराजवासियां लई खुशखबरी है। महराजवासियां नूं जल्दी सीवरेज दे गंदे पानी तों निजात मिलन जा रही है। जेकर अज दी गल करिए तां पंजाब दे मुख्यमंत्री कैप्टन अमरिंदर सिंह दे जद्दी पिंड दे लोक सीवरेज दे पानी दा निकास ना होण कारण नरक भरी जिंदगी बतीत कर रहे ने। इंज लगदा है जिवें महराज पिंड दा कोई वाली वारिस ना होवे, परंतु हुण पिंड वासियां नूं इस नरक भरी जिंदगी तों निजात दिवाउण दा इक अहम उपराला नगर पंचायत महराज च तैनात अधिकारी भरतवीर सिंह दुग्गल ने अपने सिर लिया है। उन्हां दा कहना है कि आने वाले दो महीनों च महराज वासी खुशहाल जिंदगी बतीत करनगे। ਛੱਪੜ ਜੀ ਕਾਫੀ ਦੇਰ ਤੋਂ ਮਤਲਬ ਸੋਹੀ ਸਫਾਈ ਨਹੀਂ ਹੋਈ ਸੀ। ਦੂਸਰਾ ਸਿਵਰ ਦੀ ਸਮੱਸਿਆ ਜਿਹੜੀ ਸ਼ਹਿਰ ਦੇ ਵਿੱਚ ਕਾਫੀ ਹੈ। ਸਿਵਰ ਟ੍ਰੀਟਮੈਂਟ ਪਲਾਂਟ ਹੈ ਜਿਹੜਾ ਵੈਰੀਫਾਈ ਪਿਓਰੀਫਾਈ ਕਰੂਗਾ ਪਾਣੀ ਨੂੰ, ਉਹ ਵੀ ਹੁਣੀ ਚਾਲੂ ਨਹੀਂ ਹੋਇਆ, ਜਿਹੜਾ ਕਿ ਜਿਹਦਾ ਕੰਮ ਚੰਗੀ ਪੱਧਰ 'ਤੇ ਚਾਲੂ ਕੀਤਾ ਹੋਇਆ, ਔਰ ਬਹੁਤ ਜਲਦੀ ਉਹਦਾ ਕੰਮ ਹੈ ਜਿਹੜਾ ਮੁਕੰਮਲ ਹੋ ਜੂਗਾ ਔਰ ਪਾਣੀ ਉੱਥੇ ਵੀ ਵੈਰੀਫਾਈ ਹੋਊਗਾ। ਜਿੱਥੇ ਤੱਕ ਛੱਪੜ ਦੀ ਸਫਾਈ ਦਾ ਸਵਾਲ ਹੈ, ਉਹ ਅਸੀਂ ਬਹੁਤ ਜਲਦੀ ਉਹਦੀ ਸਫਾਈ ਕਰਵਾ ਰਹੇ ਹਾਂ। ਕੋਈ ਲੋਕਾਂ ਨੇ ਹੁਣ ਕਣਕ ਕੱਟਣ ਕਰਕੇ ਖਾਧੀ ਹੈ, ਉੱਥੇ ਪਾਣੀ ਉਹਨਾਂ ਦਾ ਟ੍ਰਾਂਸਫਰ ਕਰਕੇ ਛੱਪੜ ਦੀ ਜਿਹੜੀ ਗਾਦ ਹੈ ਸਾਰੀ ਕਰਵਾ ਕੇ ਉਹਦੇ ਵਿੱਚ ਪਾਰਟੀਸ਼ਨ ਕਰਾਂਗੇ ਤਾਂ ਕਿ ਪਾਣੀ ਪਿਓਰੀਫਾਈ ਹੋ ਸਕੇ ਔਰ ਪਾਣੀ ਯੂਜ਼ ਕੀਤਾ ਜਾ ਸਕੇ। ਤਾਂ ਇਹ ਇਹ ਕੰਮ ਬਹੁਤ ਜਲਦੀ ਅਸੀਂ ਸ਼ੁਰੂ ਕਰਾ ਕੇ ਤਕਰੀਬਨ 2 ਮਹੀਨੇ ਦੇ ਵਿੱਚ ਮੁਕੰਮਲ ਕਰਨਾ। ਜੇਕਰ ਸਰ ਛੱਪੜ ਦੀ ਸਫਾਈ ਤੁਹਾਡੇ ਵੱਲੋਂ ਕਰਵਾਈ ਜਾਂਦੀ ਹੈ ਜੀ, ਤਾਂ ਕੀ ਜਿਹੜਾ ਸ਼ਹਿਰ ਦੇ ਵਿੱਚ ਆਪਾਂ ਕਹਿ ਦਿੰਦੇ ਸੀਵਰ ਦਾ ਗੰਦਾ ਪਾਣੀ ਆਮ ਹੀ ਘੁੰਮਦਾ ਵੇਖਿਆ ਜਾ ਸਕਦਾ ਸਰ, ਉਸ ਤੋਂ ਵੀ ਲੋਕਾਂ ਨੂੰ ਨਿਜਾਤ ਮਿਲੂ? ਇਸ ਤੋਂ ਬਹੁਤ ਜ਼ਿਆਦਾ ਨਿਜਾਤ ਮਿਲੂਗੀ ਔਰ ਤਕਰੀਬਨ 1 ਸਾਲ ਜਾਂ ਇਸ ਤੋਂ ਵੀ ਵੱਧ ਸਮੇਂ ਤੱਕ ਤਾਂ ਕੋਈ ਸਮੱਸਿਆ ਨਹੀਂ ਆਊਗੀ ਇਹਦੇ ਸਾਫ਼ ਹੋਣ ਕਰਕੇ। ਇਹਨੂੰ ਪ੍ਰੋਪਰਲੀ ਅਸੀਂ ਸਾਫ਼ ਕਰਾਵਾਂਗੇ, ਟੈਕਨੀਕਲੀ ਵੀ ਇਹਦਾ ਚੈੱਕ ਕਰਕੇ ਸਾਰਾ ਡੂੰਘਾਈ ਹੈ ਜਿਹੜੀ ਹੋਰ ਜ਼ਿਆਦਾ ਵੀ ਕਰਾਵਾਂਗੇ ਇਹਦਾ ਮਤਲਬ ਕਿ ਚੰਗੀ ਤਰ੍ਹਾਂ ਕਰਾਉਣ ਦੇ ਨਾਲ ਇਹਦੇ ਜਿਹੜਾ ਪਾਣੀ ਦੀ ਪ੍ਰੋਬਲਮ ਹੈ ਸੇਵਰ ਦੀ ਇਹ ਬਹੁਤ ਕਾਫ਼ੀ ਮਤਲਬ ਲੋਕਾਂ ਨੂੰ ਇਸ ਤੋਂ ਨਿਜਾਤ ਮਿਲੇਗਾ। ਰਾਮਪੁਰਾ ਫੂਲ ਤੋਂ ਜਸਵੀਰ ਔਲਖ ਦੀ ਰਿਪੋਰਟ, NC7 ਨਿਊਜ਼।